अज तो मेरा पुत खेती ही आंदा गा रोटी रोटी खा ली सी तू हां जी मम्मा परौंठा बना के धरिया सी मैं रसोई च हां जी मैं खा लिया सी तुसी की करदे हो मैं ना सिर च तेल जा लाउणी सी क्रीज बाली हो रही है मैं ला दनी हां मम्मा तेल ना बस पुत तेरी तो हले खेडण दी उम्र आ खेडला खेडला कम तो सारी दिन ही नहीं मुकदे हैगे सारी उम्र कम करते रहिए ता भी नहीं मुकदे आप ही कर लू बस मैं माड़ा जिहा तेल ही लाउणा सी फिर मैं कम कर दी पढ़ भी लिया कर पुत सारा दिन खेडण च भी ना ध्यान रखिया कर पढ़ती हुई मम्मा मैं शाम नू पढ़दी हुई होर ट्यूशन लग जा तेरे डैडी नू पुछ ली ट्यूशन लग जा किसे कोल रोटी खा के एडी सी मैं चल खेड ला धुप जी लग रही है तड़के लू गल कर नहा जवाब बच्चे ने भाई होर मैं चल नहा नू लेंदी है सवेरे पढ़ने बैठनी है सवेरे पढ़ती है फिर सुखना खासी मुटियार हुई पई है ते घर दे काम कुम छत ना काम किथे सारी उम्र ही काम करने आ दीदी हुन ऐसे ते थोड़ा ना काम ले जाऊंगी इतनी हुई पई है हुन जे ना हुंदे फिर भी मैंने ही करने पेंदे मेरी बहन दी कुड़ी है तू किते छोटी है किदे नहीं सारा काम करदी है ओ करदा ले फिर की होगा दीदी काम बथेरा आप कहंदे मुरे मुरे होके मैं काम करनी है ओ फिर मगाने कर जाके लत्ता खांदियां नहीं नहीं आईयां किधरे नहीं खाते काम तो सारा आंदा इनू बस मैं ही करनी नहीं दिंदी हैगी सारा काम करनी जदों भी देखदी ते खेडी जांदी हुंदी है ओ गली च आ जांदी है तो उथे गली च कुड़ियां नाल खेडी जांदी हुंदी है पर हुण होर की उम्र है भाई हैना खेडण दी उम्र ही हुंदी है ए ले दीदी लोट हो के बैठ जाओ मैं माड़ा जिहा काम नूं करां जे मैं काम जे मैं बीमार बूमार हुंनी आ सारे आप ही काम करदी आ नहीं आ तां कुड़ी सियाणी आ भाई मैं देखदा मैं कई वारी काम कर जरा करदी रहंदी है लै जे मेरे ढिड्डों नहीं जम्मी भाई मैं तां लोकां तों गल्लां थोड़ी ना कहाउणियां ने अगला उहदी कहण लग जांदा गा दीदी ओ शोभा भी भाई तां ही करदे ने तेरी सारे नहीं अगले उहदी लग जांदे ने कहण भी हां मतरेई मां ने ऐ करता मतरेई मां तां मैं कहाउणी नहीं हैगा नहीं नहीं मैं तां कहाउण पिछे नहीं हलो चाचा जी चा आ तेरी चाची ने ਵਧੀਆ ਗਰਮ ਗਰਮ ਚਾਹ ਪਿਆ ਦੀ ਪੁੱਤ ਆ ਸੂਟ ਹੁਣ ਸਮਿਆ ਕੇ ਦਿੱਤਾ ਨਹੀਂ ਹਾਂ ਸਮਿਆ ਕੇ ਦਿੱਤਾ ਦੀ ਦੋ ਸੂਟ ਸਮਾਏ ਨੇ ਹੁਣ ਇਹਨੂੰ ਅੱਛਾ ਬਾਜ਼ਾਰ ਜਾਵਾਂਗੇ ਕੱਲ ਨੂੰ ਹੋਰ ਦਵਾ ਕੇ ਲਿਆਵਾਂਗੇ ਹੁਣ ਸਰਦੀਆਂ ਕਰਕੇ ਨਾ ਕੋਟ ਕੋਟ ਦਵਾ ਲਿਆਵਾਂਗੇ ਆਪਦੇ ਵਾਸਤੇ ਵੀ ਰੱਖ ਲਿਆ ਕਰ ਚਾਰ ਪੈਸੇ ਇਸੇ ਦਿਨ ਡਾਈ ਜਾਇਆ ਕਰ ਲੈ ਹੁਣ ਇਹਦੇ ਵਾਸਤੇ ਕਮਾਉਣੇ ਆ ਦੀਦੀ ਹੋਰ ਕੌਣ ਆ ਕਮਾਉਣ ਵਾ ਹੋਰ ਲਾਈਏ ਵੀ ਕੀਤੇ ਤੈਨੂੰ ਪੱਕਾ ਪਤਾ ਵੀ ਤੈਨੂੰ ਸਾਡੇ ਪੁੱਤਾਂ ਵਰਗੀ ਆ ਤੈਨੂੰ ਪੱਕਾ ਪਤਾ नहीं सांभूगी ना सांभे हुण मैं तैनूं सांभणा करे जाना ठीक है चल कोई गल नहीं दीदी एदे मन च ना ना होवे वी हां मेरी मतरेई मां सी ओह बच्चो ए ना ना सोचे नी उम्र कड्डणी आ मां प्यो तो वगैरह बहुत औखा करे ना हुण आपां भी देख आपां अपने मां प्यो तों बिना किवें रहिंदे फिर भी हुण तुहानूं पता ही अज कल महंगाई बहुत आ हना ਮਹਿੰਗਾਈ ਤਾਂ ਹੈਗੀ ਆ ਬਾਈ ਫਿਰ ਹੁਣ ਨਾਲ ਨਾਲੇ ਤਾਂ ਬਣਾਈ ਵੀ ਜਾਂਦੇ ਆ ਹੁਣ ਏਸੇ ਦੀ ਬਣਾਉਣਾ ਹੋਰ ਤਾਂ ਕਿਹਦਾ ਬਣਾਉਣਾ ਹੈ ਨਾ ਨਹੀਂ ਭਾਈ ਤੁਹਾਨੂੰ ਕਰਨਾ ਪੈਣਾ ਹੁਣ ਕੱਲਾ ਬਣਾਇਆ ਵੀ ਨਹੀਂ ਦੇਖਣਾ ਜਦੋਂ ਹੁਣ ਉਹਨੇ ਟਾਈਮ ਤੇ ਪਾਈ ਨਾ ਬਾਅਦ ਚ ਬਣਾਏ ਦਾ ਵੀ ਕੀ ਫਾਇਦਾ ਇਹ ਤਾਂ ਹੈ ਜਦੋਂ ਚੀਜ਼ਾਂ ਉਹਨੂੰ ਹੁਣੀ ਨਾ ਲੈ ਕੇ ਦਿੱਤੀਆਂ ਬਿਲਕੁਲ ਬਿਲਕੁਲ ਆਖਰ ਮਾਪੇ ਤਾਂ ਭਾਈ ਬੱਚਿਆਂ ਵਾਸਤੇ ਬਹੁਤ ਕੁਝ ਕਰਦਾ ਹੁਣ ਬੱਚਿਆਂ ਨੂੰ ਵੀ ਇਹ ਗੱਲ ਚਾਹੀਦੀ ਆ ਨਾ ਵੀ ਅਸੀਂ ਆਪਦੀ ਗੱਲ ਤੇ ਖਰੇ ਉਤਰੀ ਆਪਾਂ ਵਿਆਹ ਬਾਰੇ ਸੋਚਣ ਲੱਗ ਜਾਂਦੇ ਆ ਵੀ ਵਿਆਹ ਦੀਆਂ ਚੀਜ਼ਾਂ ਬਣਾਉਣੀਆਂ ਉਹਦੇ ਟਾਈਮ ਬਾਰੇ ਸੋਚ ਜਿਹੜਾ ਤਾਂ ਟਾਈਮ ਚੱਲ ਰਿਹਾ ਹੈ ਨਾ ਬਈ ਵੀ ਉਦੋਂ ਉਦੋਂ ਜਦੋਂ ਉਹਨੂੰ ਉਦੋਂ ਦੀ ਚੀਜ਼ ਦਵਾਈ ਫਿਰ ਵਿਆਹ ਤੋਂ ਬਾਅਦ ਕੀ ਦਵਾਉਣ ਦਾ ਕੀ ਫਾਇਦਾ ਹਰ ਚੀਜ਼ ਨੂੰ ਸਮੇਂ ਨਾਲ ਕਰਿਆ ਜਾਂਦਾ ਹੈ ਨਾ ਉਹੀ ਤਾਂ ਗੱਲ ਆ ਬਈ
ਕਿਵੇਂ ਆਉਣੇ ਹੋਏ ਦੀਦੀ ਅੱਜ ਸਾਡੇ ਕੋਲ? ਪਹਿਲਾਂ ਤਾਂ ਕਦੇ ਗੇੜਾ ਮਾਰਦੇ ਬਸ ਬਹਾਨੇ ਨਾਲ ਹੀ ਆਏ, ਤੈਨੂੰ ਪਤਾ ਹੀ ਆ ਸਾਡੇ ਕਿਹੜਾ ਕੰਮ ਨੀ ਹੈਗਾ। ਮੈਂ ਤਾਂ ਜੇ ਤੈਨੂੰ ਮਾੜਾ ਜਿਹਾ ਕਹਿ ਤਾ ਤੂੰ ਤਾਂ ਗੁੱਸਾ ਹੀ ਕਰ ਲਿਆ ਮੈਨੂੰ। ਨਹੀਂ ਗੁੱਸਾ ਨੀ, ਉਹ ਗੱਲ ਕਰਨ ਚ ਆਉਂਦੀ ਆ ਵੀ ਹਨਾ ਤੇਰੀ ਮਰਜ਼ੀ, ਤੇਰੀ ਧੀ ਆ ਠੀਕ ਹੈ ਨਾ ਸਿੱਖਿਆ ਉਹ जरूर पहुंचो भाई सारा परिवार आयो ठीक है। कहने दी की लोड़ सी जरूर आवांगे। कदों आ फिर दीदी? अज प्रकाश घर आया सवेरे, पहले तो सवेरे सलाह सी हूं तड़के भोग है अपना सुनेहा ठीक है 9:30 बजे ठीक है। रोटी टुक घरे करन दी लोड़ नहीं रोटी पानी लंगर पानी बहुत कुछ कराया जरूर आना जी इसका कई दिन का बस कमा कारा थो पता भाई चलते है अपने घरे सुखमनी साहब का पाठ रखा गा एक पहुंचो जरूर है बाकी माड़ा मोटा बिच दी गेड़ा मर जी कम कार करो। हां हां जरूर आयो कोई नी बैठा कदे खुले टाइम बैठा चंगा चुगल खोर बहुत ने मेनू तो देख पता पता बाली आ तेरी जेडी चाची है ना इदी चुगली करने दी बड़ी आदत है उंगला लाउण दी आदत है। चल कोई गल नहीं फिर की बड़े ने जी आपां हुण की कहीए इहनां नूं चढ़न दी लोड़ नहीं हुंदी मेरा समझाउण दा फर्ज बनदा हैगा मेरी भरजाई ना थोड़ा जिहा उंगलां लाउंदी रहिंदी आ। कोई गल नी मैं कहड़ा कम लिया फिर गलां चढ़ी उधर गया सोसाइटी भर के आया अपनी फिर रेहू चकनी है तेन पता कणक रही हुई पी मैं कहती सी परसों बाजार चल गई की करना है ਉਹ ਕੁੜੀ ਨੂੰ ਨਾਲੇ ਕੋਟ ਕੂਟ ਦਵਾ ਲਿਆ ਮਗੇ ਨਾਲੇ ਆਪ ਸਰਦੀ ਵਾਲੇ ਕੱਪੜੇ ਲੈ ਕੇ ਆਣੇ ਨਾ ਬਾਈ ਚੱਲਾਂਗੇ ਆਪਣੇ ਪੁੱਤ ਨੂੰ ਤਾਂ ਨਾਲੇ ਦਵਾ ਲਿਆਵਾਂ ਮੈਂ ਕਹਿੰਦੀ ਸੀ ਵੀ ਨਾਲ ਤੈਨੂੰ ਟਿਊਸ਼ਨ ਰਖਾ ਦਿੰਨੇ ਆ ਤੇ ਨਾਲ ਇਹਨੂੰ ਫੋਨ ਦਵਾ ਲਿਆ ਮਗੇ ਆਪਾਂ ਇਹਦੀ ਆਨਲਾਈਨ ਕੀ ਕਰਾਉਣਾ ਆ ਆਨਲਾਈਨ ਪੜ੍ਹਾਈ ਹੁੰਦੀ ਆ ਫਿਰ ਕੀ ਸਾਰਾ ਚਮੜਾ ਹੀ ਜਾ ਨਾਲੇ ਕੁੜੀ ਨੂੰ ਜੇ ਮੈਂ ਉਹਦੀ ਮਤੇਰ ਮੈਂ ਲੋਕਾਂ ਤੋਂ ਕਹਾਉਣਾ ਨਹੀਂ ਹੈਗਾ ਉਹ ਕਿਧਰੇ ਨਹੀਂ ਕੋਈ ਕੁਝ ਕਹਿੰਦਾ ਫੋਨ ਫਾਨ ਨਹੀਂ ਲੈ ਕੇ ਦਈਦੇ ਹੁੰਦੇ ਕੁੜੀਆਂ ਨੂੰ ਮੈਂ ਮਰੀ ਜੰਨੀ ਮੈਂ ਤਾਂ ਲੈ ਕੇ ਦਊਂਗੀ ਚਮੜਾ ਜੰਨੀ ਨੂੰ ਫੋਨ ਚਲੋ ਮੰਮਾ ਕਾ ਤੋਂ ਲੜੀ ਜਾਂਦੇ ਹੋ ਮੇਰੇ ਪਿੱਛੇ ਬਾਈ ਪੁੱਤ ਇੱਧਰ ਬਾਈ ਤੂੰ ਸਿਰ ਬਹਾ ਲੈ ਹੋਰ ਕਿਹਦੇ ਪਿੱਛੇ ਲੜਾਂਗੇ ਫੋਨ ਲੈ ਕੇ ਦੇਣਾ ਗਾ ਨਾਲੇ ਤੈਨੂੰ ਆਨਲਾਈਨ ਪੜ੍ਹਾਈ ਹੁੰਦੀ ਆ ਕਦੇ ਕਿਸੇ ਕੋਲੇ ਜਾਣਾ ਪੈਂਦਾ ਕਦੇ ਕਿਸੇ ਕੋਲੇ ਐ ਕਿ ਮੈਂ ਆਪਣੇ ਫੋਨ ਤੇ ਦੂਸਰੇ ਕੰਮ ਤੇ ਚਲੇ ਜਾਂਦਾ ਆਪ ਚ ਕਾ ਤੋਂ ਲੜੀ ਜਾਂਦੇ ਹੋ ਹੋਰ ਬਥੇਰਾ ਬੇਲੀ ਬੈਠੀ ਰਹਿੰਦੀ ਜਦੋਂ ਚੱਲ ਕੋਈ ਗੱਲ ਨਹੀਂ ਚਲਾ ਲਿਆ ਕਰੂਗੀ ਪੇਪਰ ਕਿੰਨੇ ਰਹਿ ਗਏ ਬੱਤਰ ਪੇਪਰ ਰਹਿੰਦੇ ਨੇ ਪਾਪਾ ਹਲੇ ਤਾਂ ਅੱਛਾ ਚੱਲ ਮਾਮਾ ਕਿ ਤੁਹਾਨੂੰ ਕਰ ਫੋਨ ਲਿਆ ਦਾਂਗੇ ਨਾਲੇ ਤੈਨੂੰ ਨਾਲੇ ਪਰਸੋਂ ਨੂੰ ਚੱਲਾਂਗੇ ਆਪਾਂ ਬਾਜ਼ਾਰ ਇਹ ਤਾਂ ਤੂੰ ਬਹਾਨਾ ਭਾਲਦੀ ਆ ਆਪ ਦੇਖਣੇ ਹੋਣੇ ਤੇ ਫਿਰ ਨਾਟਕ ਦੇਖਣ ਦੀ ਵਾਰੀ ਪਾਪਾ ਤੋਂ ਬੋਲੀ ਜਾਂਦੇ ਲੈ ਕਰ ਬੁੱਤ ਇੱਟ ਲੈ ਕੇ ਆ ਇੱਥੇ ਲੈ ਕੇ ਬੈਠ ਹੋਰ ਇੱਧਰ ਸਹੀ ਨਹੀਂ ਆਉਂਦਾ ਉਹ ਭਈਆ ਪੁੱਤ ਚੱਕ ਲੈ ਤੂੰ ਤੁਸੀਂ ਇਹਦੇ ਸਾਹਮਣੇ ਸਾਰਾ ਦਿਨ ਮੇਰੇ ਨਾਲ ਲੜੀ ਨਾ ਜਾਇਆ ਕਰੋ ਗਲਤ ਪ੍ਰਭਾਵ ਪੈਂਦਾ ਤੁਸੀਂ ਤਾਂ ਆਪ ਸਾਰਾ ਦਿਨ ਕੀ ਗੱਲਾਂ ਇਹ ਜਿਹੇ ਕਰਦੀਆਂ ਫੋਨ ਦੇ ਲੋੜ ਤਾਂ ਕੱਪੜੇ ਨਾਲ ਕਹਿੰਦਾ ਵੀ ਮੈਂ ਨਾਟਕ ਦੇਖਣੇ ਨੇ ਫੋਨਾਂ ਤੇ ਚਲ ਆਹੋ ਮੈਂ ਦੇਖਣਿਆ ਤੁਸੀਂ ਲਿਆ ਤਾਂ ਦਿਓਗੇ ਨਾ ਲੜੀ ਕਾਹਤੋਂ ਜਾਂਦੇ ਹੋ ਮੰਮਾ ਤੁਸੀਂ ਲੜਦੇ ਸੋਹਣੇ ਨਹੀਂ ਲੱਗਦੇ ਪਾ ਤੁਹਾਨੂੰ ਪਤਾ ਮੰਮਾ ਮੈਨੂੰ ਕਿੰਨਾ ਪਿਆਰ ਕਰਦੇ ਨੇ ਇਹ ਤਾਂ ਸਮਝਦੀ ਨਹੀਂ ਮੈਂ ਕਿਹੜਾ ਇਹ ਕਹਿੰਦਾ ਵੀ ਕਰਦੀ ਨਹੀਂ जरूरी थोड़ा ना पेपर ही होर केड़ा काम नहीं आना है चल मम्मा तुसी भी ठंडे रहो करो पापा तुसी उही ना मम्मा नू बोलिया करो मम्मा पता मेनू किन्ना प्यार करदे नेगे एना तो कोई सकी मां भी नहीं करदी मम्मा मेनू पता रजाई चो नहीं निकलन दिंदे मैं आपदी मर्जी नाल उठदी आ रजाई चो ਉਹ ਪੁੱਤ ਮੈਂ ਕਿਹੜਾ ਇਹ ਕਹਿਣਾ ਵੀ ਤੈਨੂੰ ਪਿਆਰ ਨਹੀਂ ਕਰਦੀ ਇਹਨੂੰ
ਜਿਹੜੇ ਤੂੰ ਨੀ ਜਾਣਦੀ ਇਹ ਕਿਹੜੀ ਕਰਦੀ ਹੈ ਗੱਲਾਂ ਮੈਨੂੰ ਪਤਾ ਇਹਦਾ ਨਹੀਂ ਪਾਪਾ ਮੇਰੀਆਂ ਫਰੈਂਡਾਂ ਮੈਂ ਗੱਲਾਂ ਕਰਨ ਨੇ ਮੈਂ ਕੀ ਕਰਨੀਆਂ ਨੇ ਤੁਸੀਂ ਮੈਨੂੰ ਲੱਗ ਜਾ ਕਰੋ ਕੋਈ ਨਾ ਮੇਰੇ ਫੋਨ ਤੇ ਕਰ ਲੈ ਗੁਰੂ ਕੰਮ ਜਿਹੜਾ ਕਰਨਾ ਇਹਨੇ ਤੁਸੀਂ ਨਾ ਲੈ ਕੇ ਦਿਓ ਮੈਂ ਆਪੇ ਲੈ ਕੇ ਦੇ ਦੂੰਗੀ ਤੁਸੀਂ ਉਂਝੇ ਲੜੀ ਜਾਂਦੇ ਹੋ ਪਾਪਾ ਮੰਮਾ ਪਤਾ ਮੈਨੂੰ ਕਿੰਨਾ ਪਿਆਰ ਕਰਦੇ ਨੇ ਮੇਰੀਆਂ ਫਰੈਂਡਾਂ ਵੀ ਕਹਿੰਦੀਆਂ ਨੇ ਵਿਕਾਸ ਤੇਰੇ ਮੰਮਾ ਮੇਰੀ ਮੰਮਾ ਹੁੰਦੇ ਇਹਨਾਂ ਤਾਂ ਸਕੀਆਂ ਮਾਵਾਂ ਵੀ ਕਈ ਮਤਰੇਈ ਮਾਵਾਂ ਵਾਂਗੂ ਹੁੰਦੀਆਂ ਨੇ ਬਟ ਮੇਰੀ ਮੰਮਾ ਸਕੀ ਮਾਂ ਤੋਂ ਵੀ ਵੱਧ ਕਰਦੇ ਨੇ ਤੁਸੀਂ ਉਂਝੇ ਨਾ ਲੜਿਆ ਕਰੋ ਇਹਨਾਂ ਨਾਲ ਚੱਲ ਪੁੱਤੇ ਦੇ ਨਾਲ ਮੱਥਾ ਮਾਰਨ ਦਾ ਕੀ ਫਾਇਦਾ ਹੈਗਾ चल चंगा फिर मैं माड़ा कर दा कम धंधा करे भी कोई आहो चल जा आओ सारा दिन नहीं लगा रहा मेरे नाल लड़ने ना चिता आलू बाल लेंगे ठंड जी च वधिया लगदा रब ने देख लिया गेड़ा मारिया होर चल वधिया गेड़ा पहला वीरे होरी भी आए सी उन्होंने सुखमनी साहब का पाठ कराया गा ਮਾਸੀ ਤੁਸੀਂ ਗੱਲਾਂ ਕਿਹੋ ਜਿਹੀਆਂ ਕਰੀ ਜਾਂਦੇ ਹੋ ਨਹੀਂ ਬਗਾਨਾ ਤਾਂ ਬਗਾਨਾ ਹੀ ਹੁੰਦਾ ਮਾਸੀ ਇਹ ਮੈਨੂੰ ਬਗਾਨੀ ਨੀ ਹੈਗੀ ਮੈਂ ਜਿੱਦੇ ਘਰ ਚ ਵਿਆਹ ਕੇ ਆਈ ਸੀ ਨਾ ਮੈਂ ਇਹਨਾਂ ਨੂੰ ਉਸ ਦਿਨ ਹੀ ਕਹਿਤਾ ਸੀ ਵੀ ਮੇਰੇ ਤੇ ਇਹੀ ਜਵਾਕ ਆ ਵੀ ਮੈਂ ਤੇ ਇਸੇ ਨੂੰ ਪਾਲੂ ਪਲੋਸੂ ਵੀ ਮੈਂ ਆਪਦਾ ਹੋਰ ਕੋਈ ਜਵਾਕ ਨੀ ਕਰਨਾ ਇਹ ਤਾਂ ਮੇਰੀ ਆਪਦੂ ਹੀ ਆ ਬਗਾਨੀ ਤਾਂ ਮੈਂ ਜਮਾਨਾ ਹੁਣ ਟਾਈਮ ਬਹੁਤ ਮਾੜਾ ਹੈਗਾ ਅੱਜ ਕੱਲ ਤਾਂ ਆਪਦੇ ਵੀ ਨੀ ਬਣਦੇ ਤੂੰ ਬੋਲ ਗਿਆ ਆਪਦੇ ਜਮ ਨਾ ਬਣ ਮਾਸੀ ਮੈਨੂੰ ਤੇ ਇਹ ਮੇਰੇ ਕੋਈ ਆ ਬਸ ਮੈਂ ਹੁਣ ਇਹਨੂੰ ਆਪਦੀ ਬਣਾ ਕੇ ਚੱਲੀ ਹੋਈ ਆ ਵੀ ਨਾ ਇਹ ਮੇਰੀ ਆ ਮੇਰੀ ਸਭ ਕੁਛ ਆ ਧੀ ਵੀ ਮੇਰਾ ਇਹੀ ਪੁੱਤ ਵੀ ਮੇਰਾ ਇਹੀ ਆ ਬਗਾਨਾ ਤਾਂ ਬਗਾਨਾ ਹੀ ਰਹਿੰਦਾ ਨਹੀਂ ਮਾਸੀ ਮੈਂ ਕਦੇ ਬਗਾਨੀ ਨੀ ਨਾ ਸਮਝੀ ਹੈਗੀ ਜਿਹੜਾ ਕਿਹੜਾ ਕਿਸੇ ਨੂੰ ਲੱਗ ਜਾਂਦਾ ਕਹਿਣ ਪਹਿਲਾਂ ਦੀਦੀ ਆਈ ਵੱਡੀ ਉਹ ਇਹਨੂੰ ਇਹਨੂੰ ਕੰਮ ਨੀ ਤੂੰ ਲਾਉਂਦੀ ਤੂੰ ਇਹਨੂੰ ਐ ਨੀ ਕਰਾਉਂਦੀ ਹੈਗੀ ਵੀ ਮੈਂ ਨਹੀਂ ਲਾਉਂਦੀ ਹੈਗੀ ਇਹਦੀ ਖੇਡਣ ਦੀ ਉਮਰ ਆ ਹੁਣ ਮੈਂ ਤਾਂ ਤੈਨੂੰ ਸਮਝਾਉਣਾ ਹੀ ਇੱਕ ਵਾਰੀ ਨਾ ਕੋਈ ਗੱਲ ਨੀ ਮਾਸੀ ਉਹ ਤਾਂ ਪਰ ਮੈਂ ਮਰਜ਼ੀ ਤਾਂ ਫਿਰ ਹੁਣ ਆ ਮਾਸੀ ਜਦੋਂ ਗੱਲ ਨਿਬੜੀ ਗਈ ਵੀ ਮੈਂ ਤਾਂ ਕਦੇ ਇਹਨੂੰ ਬਗਾਨੀ ਸਮਝਿਆ ਨੀ ਮਾਸੀ ਲੋਕਾਂ ਦਾ ਵੀ ਸਰੀ ਪਿਆ ਜੇ ਮਤਰੇਈ ਮਾਂ ਪਿਆਰ ਕਰਦੀ ਆ ਤਾਂ ਵੀ ਮਾੜੀ ਆ ਜੇ ਮਤਰੇਈ ਮਾਂ ਬੁਰਾ ਸਲੂਕ ਕਰਦੀ ਆ ਤਾਂ ਵੀ ਮਾੜੀ ਆ ਉਹ ਤਾਂ ਚਾਰੇ ਪਾਸੇ ਮਤਰੇਈ ਦੀ ਤਾਂ ਮਤਰੇਈ ਵੱਜੂਗੀ ਜਿਹੜੇ ਕਿਹੜਾ ਆ ਕੇ ਕਹਿ ਦਿੰਦਾ ਇਹ ਤੂੰ ਐ ਨੀ ਕਰਾਉਂਦੀ ਇਹ ਤੂੰ ਨਹੀਂ ਨਹੀਂ ਕਰਾਉਂਦੀ ਮੈਂ ਮੇਰੇ ਆਪਦੇ ਜਵਾਕਾਂ ਵਾਂਗੂ ਪਾਲੀ ਹੋਈ ਆ ਮੈਂ ਲੱਗ ਜਾਣਗੇ ਕਰਨ ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ ਇਸ ਵੀਡੀਓ ਵਿੱਚ ਸਾਡਾ ਇਹ ਮੈਸੇਜ ਸੀ ਜੋ ਕਿ ਬੱਚੇ ਹੁੰਦੇ ਨੇ ਨਿੱਕਾ ਨਿੱਕੇ ਹੁੰਦਿਆਂ ਦੀਆਂ ਮਾਂ ਦੀ ਜਾਂ ਪਿਓ ਦੀ ਡੈਥ ਹੋ ਜਾਂਦੀ ਆ ਉਦੋਂ ਬਾਅਦ ਆਪਾਂ ਜਿਵੇਂ ਅੱਗੇ ਮਤੇਰ ਮਾਂ ਹੁੰਦੀ ਆ ਨਾ ਉਹ ਆਪਦੇ ਬੱਚਿਆਂ ਨਾਲ ਸਲੂਕ ਵਧੀਆ ਨਹੀਂ ਕਰਦੀ ਉਹਨਾਂ ਨੂੰ ਆਪਦੇ ਬੱਚੇ ਨਹੀਂ ਸਮਝਦੀ ਇਹ ਮੈਂ ਇਸ ਲਈ ਸਾਡਾ ਇਹ ਸੀਗਾ ਕਿ ਇੱਦਾਂ ਸਾਨੂੰ ਨਹੀਂ ਕਰਨਾ ਚਾਹੀਦਾ ਬੱਚੇ ਤਾਂ ਆਪਣਾ ਰੱਬ ਦਾ ਰੂਪ ਹੁੰਦੇ ਨੇ ਜੀ ਜੇ ਆਪਾਂ ਬੱਚਿਆਂ ਨੂੰ ਪਿਆਰ ਕਰਾਂਗੇ ਤਾਂ ਲਾ ਲਓ ਵੀ ਆਪਾਂ ਨੇ ਇੱਕ ਰੱਬ ਪਾ ਲਿਆ ਅਤੇ ਸਾਨੂੰ ਬੱਚਿਆਂ ਨਾਲ ਕਦੇ ਵੀ ਇੱਦਾਂ ਦਾ ਕੋਈ ਫਰਕ ਨਹੀਂ ਸਮਝਣਾ ਚਾਹੀਦਾ ਇਹ ਵਕਤ ਦਾ ਕੋਈ ਪਤਾ ਨਹੀਂ ਹੁੰਦਾ ਰੱਬ ਕਿਸੇ 'ਤੇ ਵੀ ਲਿਆ ਸਕਦਾ ਜੀ ਅਤੇ ਬਾਕੀ ਜੋ ਸਾਡੀ ਵੀਡੀਓ ਨੂੰ ਵਧੀਆ ਵਧੀਆ ਕਮੈਂਟ ਕਰਦੇ ਆ ਉਹਨਾਂ ਦੇ ਕੁਛ ਕੁ ਨਾਮ ਨੇ ਜੀ ਰੀਤ ਗਿੱਲ ਲੱਕੀ ਮਨਪ੍ਰੀਤ ਕੌਰ ਸਹੋਤਾ ਲਖਵਿੰਦਰ ਬਰਾੜ ਰੋਜ਼ਾਨਾ ਰਿਊਟਿਊਨ ਰਾਜਵਿੰਦਰ ਮਹਿਕ ਮਨਪ੍ਰੀਤ ਕੌਰ ਗੁਰਦਿੱਤ ਸਿੰਘ ਰੋਮਾਣਾ ਜੱਗੀ ਸਿੰਘ ਅੰਮ੍ਰਿਤ ਚਹਿਲ ਰਜਿੰਦਰ ਕੁਮਾਰ ਖੁਸ਼ਪ੍ਰੀਤ ਹੁਸਨ ਵਾਜਵਾ ਪਰਮਜੀਤ ਕੌਰ ਅਨਮੋਲ ਕੌਰ ਗੁਰਦੀਪ ਮਾਨ ਸੋਨੂ ਬਾਰਬਲ
ਕਮਲ ਟਵਾਣਾ, ਜਸ਼ਨ ਗਿੱਲ, ਅਰਸ਼ ਗਿੱਲ, ਪ੍ਰੀਆ ਦਾਦਰੀ, ਸਿਮਰਨਦੀਪ ਕੌਰ, ਆਰਤੀ ਸ਼ਰਮਾ, ਸੁਖਦੀਪ ਸਿੰਘ, ਗੋਪੀ ਸੰਧੂ, ਗੀਰਾ ਗੁੱਜਰ, ਗੁਰਦਿੱਤ ਸਿੰਘ ਰੁਮਾਣਾ, ਕਾਲਾ ਖੋਖਰ, ਪ੍ਰੀਤ ਦਿਲ, ਪ੍ਰਦੀਪ ਕੌਰ, ਅਮਨਦੀਪ ਕੌਰ। ਥੈਂਕ ਯੂ ਜੀ। ਹਾਂਜੀ, ਇੱਕ ਰੁਪਿੰਦਰ ਮੰਡੇਰ ਅਤੇ ਕਿੰਨੂ ਮੰਡੇਰ ਸਿਰਸੀ ਵਾਲੇ ਤੋਂ ਸਾਡੀ ਵੀਡੀਓ ਨੂੰ ਸਾਨੂੰ ਸਾਰਿਆਂ ਨੂੰ ਬਹੁਤ ਬਹੁਤ ਸਪੋਰਟ ਕਰਦੇ ਨੇ ਜੀ, ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਹੈ ਅਤੇ ਸਾਡੀ ਵੀਡੀਓ ਨੂੰ ਲਾਈਕ ਕਰਦੇ ਆ। ਥੈਂਕ ਯੂ।